ਵੈਲਕਮ ਬੈਕ ਟੂ ਅਨਦਰ ਵੀਡੀਓ ਫਰੈਂਡਸ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਜਾ ਕੇ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇੰਟਰਸਟਿੰਗ ਵੀਡੀਓਜ਼ ਤੇ ਵਲੌਗਸ ਲਿਆਉਂਦਾ ਰਹਿਣਾ। ਤੇ ਅੱਜ ਦਾ ਟਾਈਟਲ ਤੁਸੀਂ ਉੱਤੇ ਪੜ੍ਹ ਹੀ ਲਿਆ ਹੋਣਾ। ਤੇ ਅੱਜ ਆਪਾਂ ਕਰ ਰਹੇ ਹਾਂ ਗੋਰੀਲਾ ਪੋਡ ਦੀ ਅਨਬਾਕਸਿੰਗ। ਤੇ ਮੈਂ ਕੁਝ ਦਿਨ ਪਹਿਲਾਂ ਗੋਰੀਲਾ ਪੋਡ ਐਮਾਜ਼ੋਨ ਤੋਂ ਆਰਡਰ ਕਰਤਾ ਸੀ ਤੇ ਅੱਜ ਆ ਗਿਆ ਤੇ ਇਹਦੀ ਅਨਬਾਕਸਿੰਗ ਕਰਦੇ ਹਾਂ। ਲੈਟਸ ਗੋ, ਕੀ ਹੁੰਦਾ ਅੱਗੇ। ਤੇ ਹੁਣ ਦੋਸਤੋ ਆਪਾਂ ਗੋਰੀਲਾ ਪੋਡ ਦੀ ਅਨਬਾਕਸਿੰਗ ਕਰਦੇ ਹਾਂ। ਤੇ ਕਿਉਂਕਿ ਮੇਰੇ ਕੋਲ ਗੋਰੀਲਾ ਪੋਡ ਨਹੀਂ ਸੀ, ਸਟੈਂਡ ਹੈਗਾ ਸੀ। ਆਈ ਜੀ ਗੋਰੀਲਾ ਪੋਡ। ਇਹ ਗੋਰੀਲਾ ਪੋਡ ਨਹੀਂ, ਇਹਦਾ ਨਾਮ ਕੀ ਹੈ? ਗੋਰੀਲਾ ਪੋਡ ਹੀ ਹੈ। ਦੂਜੇ ਵਾਲਾ ਆ ਜਾਂਦਾ, ਮੰਗਵਾਇਆ ਦੂਜਾ। ਚਲੋ ਕੋਈ ਨਹੀਂ। ਫਸਟ ਆਫ ਆਲ ਇਹਦੇ 'ਚ 3 ਚੀਜ਼ਾਂ ਨਿਕਲੀਆਂ ਨੇ। ਇੱਕ ਦੇਖ ਕੇ ਇਹ ਆਪਾਂ ਇਹਦੇ ਉੱਤੇ ਲਾ ਦੇਣਾ, ਮੈਨੂੰ ਲੱਗਦਾ ਹੁਣ। ਨਹੀਂ, ਇਹ ਕਿੱਥੇ ਲੱਗੂਗਾ? ਇੱਥੇ ਦਿੱਤਾ ਹੋਇਆ, ਇੱਥੋਂ ਅਨਲੌਕ ਹੋ ਜਾਂਦਾ। ਇੱਕ ਮਿੰਟ, ਹਾਂ ਇੱਥੋਂ ਅਨਲੌਕ ਤੇ ਇੱਥੋਂ ਲੌਕ। ਨਹੀਂ ਤੇ ਇਹਨੂੰ ਆਪਾਂ ਸਕਰੂ ਨੂੰ ਟਾਈਟ। ਅੱਛਾ। ਤੇ ਹੁਣ ਦੋਸਤੋ ਆਪਾਂ ਗੋਰੀਲਾ ਪੋਡ ਦੀ ਅਨਬਾਕਸਿੰਗ ਕਰਦੇ ਹਾਂ। ਤੇ ਕਿਉਂਕਿ ਮੇਰੇ ਕੋਲ ਗੋਰੀਲਾ ਪੋਡ ਨਹੀਂ ਸੀ, ਸਟੈਂਡ ਹੈਗਾ ਸੀ। ਆਈ ਜੀ ਗੋਰੀਲਾ ਪੋਡ। ਇਹ ਗੋਰੀਲਾ ਪੋਡ ਨਹੀਂ, ਇਹਦਾ ਨਾਮ ਕੀ ਹੈ? ਗੋਰੀਲਾ ਪੋਡ ਹੀ ਹੈ। ਦੂਜੇ ਵਾਲਾ ਆ ਜਾਂਦਾ, ਮੰਗਵਾਇਆ ਦੂਜਾ। ਚਲੋ ਕੋਈ ਨਹੀਂ। ਫਸਟ ਆਫ ਆਲ ਇਹਦੇ 'ਚ 3 ਚੀਜ਼ਾਂ ਨਿਕਲੀਆਂ ਨੇ। ਇੱਕ ਦੇਖ ਕੇ ਇਹ ਆਪਾਂ ਇਹਦੇ ਉੱਤੇ ਲਾ ਦੇਣਾ, ਮੈਨੂੰ ਲੱਗਦਾ ਹੁਣ। ਨਹੀਂ, ਇਹ ਕਿੱਥੇ ਲੱਗੂਗਾ? ਇੱਥੇ ਦਿੱਤਾ ਹੋਇਆ, ਇੱਥੋਂ ਅਨਲੌਕ ਹੋ ਜਾਂਦਾ। ਇੱਕ ਮਿੰਟ, ਹਾਂ ਇੱਥੋਂ ਅਨਲੌਕ ਤੇ ਇੱਥੋਂ ਲੌਕ। ਨਹੀਂ ਤੇ ਇਹਨੂੰ ਆਪਾਂ ਸਕਰੂ ਨੂੰ ਟਾਈਟ। ਅੱਛਾ।
ਤੇ ਦੋਸਤੋ ਜਿੱਦਾਂ ਤੁਸੀਂ ਦੇਖਿਆ ਹੀ ਹੈ, ਹੁਣ ਮੈਂ ਗੋਰੀਲਾ ਪੋਡ ਦੀ ਅਨਬਾਕਸਿੰਗ ਕਰਕੇ ਦਿਖਾਤੀ ਵੀਡੀਓ। ਤੇ ਜੇ ਤੁਸੀਂ ਵੀ ਗੋਰੀਲਾ ਪੋਡ ਲੈਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ ਲਿੰਕ ਹੈ, ਐਮਾਜ਼ੋਨ ਤੋਂ ਮੰਗਵਾਓ ਤੇ ਇੰਜੋਏ ਕਰੋ। ਸਭ ਤੋਂ ਸਸਤਾ ਗੋਰੀਲਾ ਪੋਡ ਹੈ ਤੇ ਬਹੁਤ ਜ਼ਿਆਦਾ ਵਧੀਆ ਹੈ। ਤੇ ਹਜੇ ਵੀ ਮੈਂ ਗੋਰੀਲਾ ਪੋਡ ਨਾਲ ਹੀ ਸ਼ੂਟ ਕਰ ਰਿਹਾ, ਦੇਖੋ। ਤੇ ਜੇ ਵੀਡੀਓ ਵਧੀਆ ਲੱਗੀ ਹੋਏ ਫਿਰ ਤੁਹਾਨੂੰ ਪਤਾ ਹੀ ਹੈ ਕੀ ਕਰਨਾ। ਤੇ ਮਿਲਦੇ ਹਾਂ ਅਗਲੇ ਵੀਡੀਓ 'ਚ। ਬਾਏ ਬਾਏ, ਟੇਕ ਕੇਅਰ।